ਵਾਹਿਗੁਰੂ ਸਾਹਿਬ ਜੀ ਸ੍ਰੀ ਰਾਗ ਮਹਲਾ ਪੰਜਵਾਂ ਸ਼ੰਤ ਇੱਕ ਓਂਕਾਰ ਸਤਿਗੁਰ ਪ੍ਰਸਾਦ ਮਨ ਪਿਆਰਿਆ ਜੀਓ ਮਿੱਤਰਾ ਗੋਵਿੰਦ ਨਾਮ ਸੰਭਾਲੇ ਮਨ ਪਿਆਰਿਆ ਜੀ ਮਿੱਤਰਾ ਹਰ ਨਿਭੈ ਤੇਰੇ ਨਾਲੇ ਮਨ ਪਿਆਰਿਆ ਜੀਓ ਮਿੱਤਰਾ ਗੋਵਿੰਦ ਨਾਮ ਸੰਭਾਲੇ ਮਨ ਪਿਆਰਿਆ ਜੀ ਮਿੱਤਰਾ ਹਰ ਨਿਭੈ ਤੇਰੇ ਨਾਲੇ ਸੰਗ ਸਹਾਈ ਹਰ ਨਾਮ ਧਿਆਈ ਵਿਰਤਾ ਕੋਈ ਨ ਜਾਏ ਮਨ ਚਿੰਦੇ ਸਹੀ ਫਲ ਪਾਵੈ ਚਰਨ ਕਮਲ ਚਿਤ ਲਾਏ ਜਲ ਥਲ ਪੂਰ ਰਹਿਆ ਬਨਵਾਰੀ ਘਟ ਘਟ ਨਦਰ ਨਿਹਾਲੇ ਨਾਨਕ ਸਿੱਖ ਦੇ ਮਨ ਪ੍ਰੀਤਮ ਸਾਧ ਸੰਗ ਭ੍ਰਮ ਜਾਲੇ ਜਲ ਥਲ ਪੂਰ ਰਹਿਆ ਬਨਵਾਰੀ ਘਟ ਘਟ ਨਦਰ ਨਿਹਾਲੇ ਨਾਨਕ ਸਿੱਖ ਦੇ ਮਨ ਪ੍ਰੀਤਮ ਸਾਧ ਸੰਗ ਭ੍ਰਮ ਜਾਲੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ ਧੰਨ ਧੰਨ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠੇ ਸਰਵੱਤਰ ਮਾਈ ਭਾਈ ਬਹੁਤ ਵੱਡਿਆਂ ਭਾਗਾਂ ਵਾਲੇ ਹੋ ਜੋ ਲੜੀਵਾਰ ਚੱਲ ਰਹੀ ਪਾਵਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਸ਼ਬਦ ਵਿਚਾਰ ਸ਼੍ਰਵਣ ਕਰਨ ਵਾਸਤੇ ਇਸ ਸੰਸਾਰਕ ਪਦਾਰਥਵਾਦੀ ਮਾਹੌਲ ਵਿੱਚੋਂ ਸਮਾਂ ਕੱਢ ਹਾਜ਼ਰੀਆਂ ਭਰ ਆਪੋ ਆਪਣਾ ਜੀਵਨ ਜਨਮ ਸਫਲ ਕਰਨ ਦਾ ਸਫਲ ਯਤਨ ਕਰ ਰਹੇ ਹੋ। ਅੱਜ ਦਾ ਪਾਵਨ ਪਵਿੱਤਰ ਸ਼ਬਦ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਮੁਬਾਰਕ ਰਸਨਾ ਤੋਂ ਉਚਾਰਨ ਸ੍ਰੀ ਰਾਗ ਅੰਦਰ ਸ਼ੰਤ ਦੇ ਸਿਰਲੇਖ ਹੇਠ ਸਤਿਗੁਰ ਜੀ ਨੇ ਬਖਸ਼ਿਸ਼ ਕੀਤੀ ਹੈ। ਇਸ ਪਾਵਨ ਸ਼ਬਦ ਵਿੱਚ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਸਾਡੇ ਮਨ ਨੂੰ ਬੜੇ ਹੀ ਪਿਆਰ ਸਨੇਹ ਨਾਲ ਮਿੱਤਰ ਕਹਿ ਕੇ ਸੰਬੋਧਨ ਕਰ ਰਹੇ ਹਨ ਕਿ ਹੇ ਮਨ, ਉਸ ਖਜ਼ਾਨੇ ਨੂੰ ਸੰਭਾਲ ਕੇ ਰੱਖ ਜੋ ਮੁੱਢ ਕਦੀਮੀ ਸ਼ੁਰੂ ਤੋਂ ਅਕਾਲ ਪੁਰਖ ਵਾਹਿਗੁਰੂ ਜੀ ਨੇ ਤੈਨੂੰ ਬਖਸ਼ਿਸ਼ ਕੀਤਾ ਹੈ ਔਰ ਅਖੀਰ ਜਦੋਂ ਇਹ ਸੰਸਾਰ ਵਿੱਚ ਤੇਰੇ ਸਰੀਰ ਦੀ ਯਾਤਰਾ ਸਮਾਪਤ ਹੋਏਗੀ ਉਸ ਤੋਂ ਅੱਗੇ ਤੇਰੀ ਜੀਓ ਤੇਰੇ ਜਿੰਦ ਦੇ ਵਾਪਸੀ ਉੱਤੇ ਵੀ ਤੋੜ ਤੇਰੇ ਨਾਲ ਨਿਭੇਗਾ। ਉਹ ਖਜ਼ਾਨਾ ਕੀ ਹੈ? ਗੁਰੂ ਅਰਜਨ ਦੇਵ ਮਹਾਰਾਜ ਜੀ ਉਸ ਖਜ਼ਾਨੇ ਨੂੰ ਨਾਮ ਸਿਮਰਨ ਕਹਿ ਕੇ ਪਰਮਾਤਮਾ ਵਾਹਿਗੁਰੂ ਜੀ ਦੀ ਯਾਦ ਕਹਿ ਕੇ ਇਸ ਮਨ ਨੂੰ ਸੰਭਾਲ ਰੱਖਣ ਦੀ ਅੱਜ ਤਾਕੀਦ ਕਰ ਰਹੇ ਹਨ। ਆਓ ਪਾਵਨ ਸ਼ਬਦ ਦੀ ਵਿਚਾਰ ਵਿੱਚ ਜੁੜੀਏ। ਇੱਕ ਵਾਰ ਦੋਵੇਂ ਹੱਥ ਜੋੜ, ਘਰਾਂ ਵਿੱਚ ਬੈਠੀਆਂ ਸੰਗਤਾਂ ਵੀ ਆਪੋ ਆਪਣੀ ਸੁਰਤੀ ਵਿਰਤੀ ਇਕਾਗਰ ਕਰਕੇ ਦੋਵੇਂ ਹੱਥ ਜੋੜ ਉਚਾਰਨ ਕਰੋ ਜੀ, ਸਤਨਾਮ ਸ੍ਰੀ ਵਾਹਿਗੁਰੂ। ਫਿਰ ਆਖੋ ਜੀ, ਸਤਨਾਮ ਸ੍ਰੀ ਵਾਹਿਗੁਰੂ। ਸਤਨਾਮ ਵਾਹਿਗੁਰੂ ਸਾਹਿਬ ਜੀ। ਸ੍ਰੀ ਰਾਗ ਮਹਲਾ ਪੰਜਵਾਂ ਸ਼ੰਤ ਇੱਕ ਓਂਕਾਰ ਸਤਿਗੁਰ ਪ੍ਰਸਾਦ। ਆਖੋ ਸਤਨਾਮ ਸ੍ਰੀ ਵਾਹਿਗੁਰੂ।
श्री राग गुरु ग्रंथ साहिब महाराज जी का प्रथम पहला राग है और धन गुरु अर्जन देव महाराज शंत दे सरलेख हेठ शंत का भाव है जिड़े शब्द दे छे छे पदों के हैं। एक ओंकार सतगुर प्रसाद संकेप विच मूल मंत्र कि उस एक ओंकार अकाल पुरख वाहिगुरु जो सर्व कला समर्थ है ओमनीपोटेंट है सर्व व्यापक है सारी सृष्टि का सर्व प्रतपालक है उस अकाल पुरख वाहिगुरु जी की प्राप्ति गुरप्रसाद भाव गुरु की कृपा नाल ही हुंदी है। अगे हुण सतगुरु जी पावन शब्द दे राही साढ़े मन नू समझा रहे हन। मन प्यारिया जीओ मित्रा गोविंद नाम संभाले। मन नू प्यारा कह के मित्र कह के सतगुरु जी ने संबोधन किया है। साध संगत धर्म की दुनिया विच यह अत्यंत जरूरी है कि तन नाल कीते हुए कर्मां दे नाल नाल मन की हाजरी जरूरी चाहिए है। दुनियावी तौर पर कोई भी कर्म तन नाल कीता जाए मन हाजिर ना होवे वो संसार विच प्रवान हो सकदा है, पर धर्म की दुनिया विच सतगुरु जी ने समस्त संसार दे अध्यात्मक लोगों नू जो इस मार्ग ते तुरदे हन उन्होंने कल्याण वास्ते गल समझाई कि मन तो बगैर किया होया कर्म जो सिर्फ शरीर तक ही सीमित है वो कर्म कर्म कांड बन के रह जाएगा। भावें वह कर्म भावें धर्म नाल संबंधित है पर उदे विच मन शामिल नहीं जां फिर मन अंदर खोट है जां फिर मन दा जो अंदर दा अकीदा है वो अंदर दी बिरती कुछ होर है तन नाल कर्म कुछ होर हो रहा उदे पिछे जो नीयत है वो शुद्ध नहीं है उदों भी महाराज ने उस कर्म नूं कर्म कांड कहा। फिर वो किते हुए कर्म महाराज ने कहा रब दी दरगाह तक नहीं पहुँचणगे। उन्हां कर्मां नूं कहा कर्म धर्म पाखंड जो दिसै तिन जम जागाती लुटै। नाल कहा निर्वाण कीर्तन गावो करते का निमख सिमरत जित छुटै। जदों तू वाशना रहत मैल रहत शुद्ध मन नाल साफ नीयत नाल वो कर्म करेगा वो कर्म रब की दरगाह विच प्रवान होएगा। कल्ला तन नाल कीता होया कर्म प्रवान नहीं। इसलिए महाराज बार बार गुरु ग्रंथ साहिब महाराज की बाणी विच साढ़े मन नू संबोधन करेंगे। अज महाराज ने मित्र भी किया प्यारा भी किया। इहो बातां तुसीं आनंद साहिब की बाणी विच भी सुनोगे जदों गुरु अमरदास महाराज कहिंदे ए मन प्यारिया तू सदा सच संभाले। अज गुरु अर्जन देव महाराज कहिंदे मन प्यारिया जियो मित्रा गोविंद नाम संभाले। उस गोविंद भाव सृष्टि नू धरती नू आसरा देण वाले परमात्मा वाहिगुरु जी का नाम संभाल याद रख चेते विच रख। संभालण का अर्थ यह भी हुंदा है जिहड़ी चीज़ कोल होवे उहनू सांभ के रखना। संभालण का अर्थ बाणी के अंदर याद करना भी है चेते करना भी है। दोवें अर्थ इत्थे सही बैठणगे क्योंकि नाम का सिमरन गुरु ग्रंथ साहिब महाराज ने कहा जदों तू इस धरती उत्ते शरीर धारण किया शरीर का जन्म लैण तो पहला भी माता दे उदर विच जे तेरी किसी ने रख्या कीती तो वह कुछ महीनों का समा अकाल पुरख वाहिगुरु जी दे सिमरन करके ही तू बचिया रहा। यह भी गल गुरु ग्रंथ साहिब महाराज कहणगे कि मात गर्भ मैं अपन सिमरन दे तैं तुम रखन हारे पावक सागर था लहर मैं तारो तार नहारे। इहदा मतलब शरीर करके जन्म होण तो पहला भी इस जियो जिंद आत्मा ने माता दे गर्भ विच वाहिगुरु जी दे नाम की संभाल की। हुण गुरु अर्जन देव महाराज कहिंदे उसे नाम की संभाल कर उस तरीके नाल सिमर। वो कीत्या होया अकाल पुरख वाहिगुरु जी दे नाम की संभाल फिर तोड़ दरगाह तक शरीर दे भांडे की यात्रा खत्म होने तो बाद भी तेरे नाल निवेगी। ए मन प्यारिया तू सदा सच संभाले। फिर महाराज उत्थे कहणगे ए कुटुंब तू जे देखदा हे मन जिस चीज़ नाल तू संसार विच लुभाएमान हो रहा ये पदार्थ मेरे पुत्र धियां मेरे संसार मेरा है ये सब कुछ वरतण वास्ते
ਗੁਰਮਤ ਨੇ ਦੇਖੋ ਸਾਨੂੰ ਤੋੜਿਆ ਨਹੀਂ ਇਸ ਚੀਜ਼ ਨਾਲੋਂ, ਪਰ ਨਾਲ ਕਿਹਾ ਤੂੰ ਵਾਰੀ ਵਾਰੀ ਸਰੀਰ ਕਰਕੇ ਇਹਦੇ ਵਿੱਚ ਰਹਿ, ਮਨ ਕਰਕੇ ਉਸ ਵਾਹਿਗੁਰੂ ਨਾਲ ਜੁੜਿਆ ਰਹੀਂ। ਅੱਜ ਮਹਾਰਾਜ ਨੇ ਸ਼ਬਦ ਮਨ ਵਰਤਿਆ, ਬਾਹਰੋਂ ਬਾਹਰੋਂ ਤਨ ਕਰਕੇ ਪਰਿਵਾਰ ਕਾਰੋਬਾਰ ਸੰਸਾਰ ਵਿੱਚ ਰਹਿ, ਪਰ ਮਨ ਕਰਕੇ ਉਸ ਚੀਜ਼ ਦੀ ਸੰਭਾਲ ਕਰ ਜਿਹੜੀ ਮਾਤਾ ਦੇ ਗਰਭ ਵਿੱਚ ਵੀ ਤੂੰ ਜਿਸ ਨਾਲ ਜੁੜਿਆ ਰਿਹਾ ਸੀ। ਇਹ ਕੁਟੰਬ ਤੂੰ ਜੇ ਦੇਖਦਾ ਚੱਲੇ ਨਾਹੀਂ ਤੇਰੇ ਨਾਲੇ, ਸਾਥ ਤੇਰੇ ਚੱਲੇ ਨਾਹੀਂ ਤਿਸ ਨਾਲ ਕਿਉਂ ਚਿੱਤ ਲਾਈਐ, ਐਸਾ ਕੰਮ ਮੂਲੇ ਨਾ ਕੀਚੈ ਜਿਤ ਅੰਤ ਪੱਛੋ ਤਾਈਐ। ਮਹਾਰਾਜ ਕਹਿਣ ਲੱਗੇ ਉਹ ਕਰਮ ਭੁੱਲ ਕੇ ਨਾ ਕਰ ਜਿਹਦੇ ਕਰਕੇ ਤੈਨੂੰ ਪਛਤਾਉਣਾ ਪਏ। ਇਸ ਲਈ ਹੇ ਪਿਆਰੇ ਮਿੱਤਰ ਮਨ, ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਮ ਦੀ ਸੰਭਾਲ ਕਰ। ਇੱਕ ਬੇਨਤੀ ਇੱਥੇ ਧਿਆਨ ਨਾਲ ਸਮਝਿਓ, ਤਨ ਨਾਲ ਕੀਤੇ ਹੋਏ ਕਰਮ, ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਕਿਹਾ ਜੇ ਉਹਦੇ ਵਿੱਚ ਨੀਅਤ ਸਾਫ਼ ਨਹੀਂ ਤਾਂ ਉਹ ਕਰਮ ਤੈਨੂੰ ਰੱਬ ਦੀ ਦਰਗਾਹ ਵਿੱਚ ਪ੍ਰਵਾਨ ਨਹੀਂ ਕਰਾ ਸਕਣਗੇ। ਇਸ ਲਈ ਮਨ ਦੀ ਨੀਅਤ ਦਾ ਸ਼ੁੱਧ ਹੋਣਾ, ਗੁਰਮਤਿ ਵਿੱਚ ਵਾਰ ਵਾਰ ਇਹ ਗੱਲ ਕਹੀ ਗਈ, ਕਿਸੇ ਦੇ ਧਰਮ ਦੇ ਕੀਤੇ ਕਰਮਾਂ ਦੀ ਨਿੰਦਿਆ ਨਹੀਂ, ਪਰ ਉਹਦੇ ਪਿੱਛੇ ਸਭ ਧਰਮਾਂ ਦੇ, ਸਮਸਤ ਧਰਮ ਦੇ ਲੋਕਾਂ ਨੂੰ, ਸਮਸਤ ਸੰਸਾਰ ਦੇ ਲੋਕਾਂ ਲਈ ਇਹ ਗਿਆਨ ਕੰਮ ਆਉਣ ਵਾਲਾ ਹੈ। ਜਿੱਥੇ ਮਹਾਰਾਜ ਨੇ ਕਿਹਾ ਤੂੰ ਕਰਮ ਕਿਸੇ ਵੀ ਧਰਮ ਦੇ ਅਨੁਸਾਰ ਕਰ, ਪਰ ਉਸ ਧਰਮ ਦੇ ਕਰਮ ਦੇ ਪਿੱਛੇ ਨੀਅਤ ਸਾਫ਼ ਹੋਣੀ ਚਾਹੀਦੀ, ਤੇਰਾ ਮਨ ਸ਼ੁੱਧ ਹੋਣਾ ਚਾਹੀਦਾ। ਫਿਰ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਧਰਮ ਦੇ ਪ੍ਰਤੀ ਕੀਤਾ ਹੋਇਆ ਕਰਮ ਉਸ ਪਰਮਾਤਮਾ ਨੂੰ ਚੰਗਾ ਲੱਗੇਗਾ। ਨੀਅਤ ਸ਼ੁੱਧ ਹੋਣੀ ਚਾਹੀਦੀ। ਇੱਕ ਸਵਈਆ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਨਿਤਨੇਮ ਕਰਨ ਵਾਲਿਆਂ ਨੂੰ ਯਾਦ ਹੈ, ਜਿੱਥੇ ਮਹਾਰਾਜ ਧੰਨ ਦੇ ਕਰਮ ਦੱਸਦੇ ਨੇ ਔਰ ਵਿੱਚ ਇਹ ਗੱਲ ਕਹਿੰਦੇ ਨੇ ਜੇ ਮਨ ਦੀ ਸ਼ੁੱਧਤਾ ਨਹੀਂ ਤਾਂ ਤਨ ਦਾ ਕਰਮ ਪ੍ਰਵਾਨ ਨਹੀਂ ਹੋਏਗਾ। ਫਿਰ ਉੱਥੇ ਕਹਿਣਗੇ ਕੀ ਹੋਇਆ ਜੇ ਤੂੰ ਕਈ ਕਈ ਘੰਟੇ ਅੱਖਾਂ ਬੰਦ ਕਰਕੇ ਬਹਿਣਾ ਸਿੱਖ ਗਿਆ। ਇਹ ਤਾਂ ਇਸ ਤਰ੍ਹਾਂ ਹੈ ਜਿਵੇਂ ਇੱਕ ਨਦੀ ਦੇ ਕੰਢੇ ਬਿਲਕੁਲ ਸਫੈਦ ਰੰਗ ਦਾ ਬਗਲਾ ਬੈਠਾ ਹੈ, ਉਹਦੇ ਸਰੀਰ ਦੀ ਮੁਦਰਾ ਵੇਖ ਕੇ ਇੰਝ ਲੱਗਦਾ ਜਿਵੇਂ ਉਹ ਭਗਤੀ ਕਰ ਰਿਹਾ ਹੋਵੇ, ਪਰ ਉਹਦੇ ਕੰਢੇ ਉੱਤੇ ਅੱਖਾਂ ਮੀਟ ਕੇ ਬਹਿਣ ਦੇ ਪਿੱਛੇ ਬਿਰਤੀ ਮੈਲ ਨਾਲ ਭਰੀ ਹੈ। ਉਹ ਜਿਵੇਂ ਹੀ ਉਸ ਉਹਦੀ ਰੇਂਜ ਵਿੱਚ ਕੰਢੇ ਉੱਤੇ ਕੋਈ ਡੱਡੀ ਮੱਛੀ ਆਏਗੀ, ਉਹ ਮੈਲੀ ਬਿਰਤੀ ਵਾਲਾ ਬੰਗਲਾ ਉਹਨੂੰ ਖਾ ਲਏਗਾ। ਤਾਂ ਮਹਾਰਾਜ ਨੇ ਕਿਹਾ ਇਸ ਤਰ੍ਹਾਂ ਦੀ ਬਿਰਤੀ ਨਹੀਂ ਹੋਣੀ ਚਾਹੀਦੀ। ਉਹਦਾ ਵੇਖਣ ਨੂੰ ਸਫੈਦ ਰੰਗ ਹੈ, ਉਹਦੀਆਂ ਅੱਖਾਂ ਬੰਦ ਨੇ, ਉਹਦੀ ਸਰੀਰ ਦੀ ਮੁਦਰਾ ਦੱਸਦੀ ਹੈ ਜਿਵੇਂ ਭਗਤੀ ਵਿੱਚ ਬੈਠਾ ਹੋਵੇ, ਪਰ ਨੀਅਤ ਸ਼ੁੱਧ ਨਹੀਂ, ਉਹਦੀਆਂ ਅੱਖਾਂ ਮੀਟੀਆਂ ਪ੍ਰਵਾਨ ਨਹੀਂ ਹੋਣਗੀਆਂ। ਇੱਦਾਂ ਧਰਮ ਦਾ ਕਰਮ ਕਰਨ ਵਾਲੇ ਇਨਸਾਨ, ਜਿੰਨੀ ਦੇਰ ਤੇਰਾ ਮਨ ਸ਼ੁੱਧ ਨਹੀਂ ਹੁੰਦਾ ਉਨੀ ਦੇਰ ਕੀਤਾ ਹੋਇਆ ਕਰਮ ਪ੍ਰਵਾਨ ਨਹੀਂ ਚੜੇਗਾ। ਕਹਾ ਭਇਓ ਜੋ ਦੋ ਲੋਚਨ ਮੂੰਦ ਕਹਿ, ਬੈਠ ਰਹੋ ਬਕ ਧਿਆਨ ਲਗਾਇਓ, ਨਹਾਤ ਫਿਰਿਓ ਲੀਏ ਸਾਤ ਸਮੁੰਦਰਨ, ਲੋਕ ਗਇਓ ਪਰ ਲੋਕ ਗਵਾਇਓ, ਬਸ ਕੀਓ ਬਖਿਆਨ ਸੁ ਬੈਠ ਕਹਿ, ਐਸੇ ਹੀ ਐਸੇ ਸੋ ਬੈਸ ਵਤਾਇਓ। ਮਹਾਰਾਜ ਨੇ ਕਿਹਾ ਇਸ ਤਰ੍ਹਾਂ ਕਰਕੇ ਸਾਰੀ ਉਮਰ ਲੰਘ ਜਾਂਦੀ ਹੈ, ਪਰ ਤੀਰਥ ਯਾਤਰਾ ਕੀਤੇ ਕਰਮ ਬੰਦੇ ਨੂੰ ਮੁਕਤੀ ਦੇ ਰਸਤੇ 'ਤੇ ਨਹੀਂ ਲੈ ਕੇ ਜਾਂਦੇ। ਕਿਉਂ? ਅੰਦਰ ਦਾ ਮਨ ਸ਼ੁੱਧ ਨਹੀਂ ਹੋਇਆ। ਫਿਰ ਮਹਾਰਾਜ ਜੀ ਮਿਲਾਪ ਦਾ ਕੀ ਰਸਤਾ ਹੈ ਜੇ ਗਿਆਨ ਧਿਆਨ ਇਸ਼ਨਾਨ ਨਾਲ ਨਹੀਂ ਮਿਲਦਾ? ਅਤੇ ਸਾਹਿਬ ਨੇ ਕਿਹਾ ਸਾਚ ਕਹੂੰ ਸੁਣ ਲਿਓ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਪ੍ਰੇਮ, ਪ੍ਰੇਮ ਦਾ ਸੰਬੰਧ ਮਨ ਨਾਲ ਹੈ, ਪ੍ਰੇਮ ਦਾ ਸੰਬੰਧ ਤਨ ਨਾਲ ਨਹੀਂ। ਮਾਫ਼ ਕਰਿਓ, ਇਹ ਠੀਕ ਹੈ, ਪ੍ਰੇਮ ਦੇ ਦੋ ਵਿਆਖਿਆ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਵਿੱਚ ਆਈਆਂ ਨੇ। ਇੱਕ ਪ੍ਰੇਮ ਬਾਹਰੋਂ ਵੇਖ ਕੇ ਕਿਸੇ ਚੀਜ਼ ਨੂੰ ਉਪਜਦਾ, ਇੱਕ ਪ੍ਰੇਮ ਨੈਚੁਰਲੀ ਜਿਹੜਾ ਕੁਦਰਤ ਵੱਲੋਂ ਜੀਵ ਦੇ ਅੰਦਰ ਪਾਇਆ ਜਾਂਦਾ। ਹਜ਼ੂਰ ਨੇ ਕਿਹਾ ਪਹਿਲਾਂ ਇਸ ਪ੍ਰੇਮ ਤੋਂ ਸ਼ੁਰੂਆਤ ਕਰ, ਜਿੱਦਣ ਜਪਣ ਵਾਲਿਆਂ ਦੀ ਸੰਗਤ ਕਰਦਿਆਂ ਕਰਦਿਆਂ ਤੈਨੂੰ ਇਹ ਪ੍ਰੇਮ ਜਾਗ ਪਏਗਾ, ਪਰਤ ਕੇ ਉਹ ਪ੍ਰੇਮ ਤੈਨੂੰ ਬਾਹਰੋਂ ਨਹੀਂ ਲੈਣਾ ਪਏਗਾ, ਤੇਰੇ ਅੰਦਰ ਹੀ ਜਿੱਧਰ ਵੱਲ ਵੇਖੇਗਾ ਉੱਧਰ ਪ੍ਰੇਮ ਦੇ ਰੂਪ ਵਿੱਚ ਹੀ ਪਰਮਾਤਮਾ ਦਿਸੇਗਾ। ਇਹਨੂੰ ਸਾਹਿਬ ਦੀ ਬਾਣੀ ਫਿਰ ਕਹੇਗੀ ਜਤਰ ਕਤਰ ਦਿਸਾ ਵਿਸਾ ਹੋਏ ਫੈਲਿਓ ਅਨੁਰਾਗ, ਜਿੱਧਰ ਕਿੱਧਰ ਤੋਂ ਦੇਖੇਗਾ ਉਹ ਅਕਾਲ ਪੁਰਖ ਵਾਹਿਗੁਰੂ ਪ੍ਰੇਮ ਦੇ ਰੂਪ ਵਿੱਚ ਫੈਲਿਆ ਹੋਇਆ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਹੁਣ ਜਿੱਧਰ ਵੀ ਵੇਖਦਾ ਵਾਂ ਪ੍ਰੇਮ ਦੇ ਰੂਪ ਵਿੱਚ ਪਰਮਾਤਮਾ ਦਿਸਦਾ। ਇਸ ਤਰ੍ਹਾਂ ਪ੍ਰੇਮ ਦੀਆਂ ਦੋ ਵਿਆਖਿਆਵਾਂ ਨੇ, ਇੱਕ ਬਾਹਰੋਂ ਸ਼ੁਰੂਆਤ ਹੁੰਦੀ ਹੈ, ਇੱਕ ਅੰਦਰੋਂ ਉਪਜਦਾ। ਔਰ ਸਾਹਿਬ ਨੇ ਕਿਹਾ ਉਸ ਪ੍ਰੇਮ ਤੋਂ ਬਗੈਰ ਪਰਮਾਤਮਾ ਨਹੀਂ ਮਿਲੇਗਾ, ਉਹ ਪ੍ਰੇਮ ਪੈਦਾ ਹੋ ਜਾਏ। ਉਹਦੇ ਵਾਸਤੇ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਹੇ ਪਿਆਰੇ ਮਿੱਤਰ ਮਨ, ਤੂੰ ਵਾਹਿਗੁਰੂ ਜੀ ਦੇ ਨਾਮ ਦੀ ਸੰਭਾਲ ਕਰਿਆ ਕਰ।
क्योंकि प्रेम इस चीज़ नाल भी पैदा हुंदा है, जिन्हों बार बार याद करोगे उहदे नाल प्रेम उपजदा है, जिन्हों बार बार रोज़ जिहदे कोल बैठोगे उहदे नाल प्रेम पैदा हो जाता है। जिस चीज़ की बहुतात वे संगत मन करेगा, मन अंदर उस दे प्रति प्रेम पैदा होएगा। इसलिए साहब ने कहा नाम की संभाल कर तेरे अंदर प्रेम पैदा हो जाए, परत के अखा नाल जो संसार विच वेखेंगा वह प्रेम होएगा, वह प्रेम ही तेनों परमात्मा तक लै जाएगा। अज गुरु अर्जन देव महाराज कहिंदे उस धरती नूं सहारा देण वाले गोविंद वाहिगुरु परमेश्वर जी दे नाम दी संभाल कर मना। मन प्यारिया जी मित्रा हर निबह तेरे नाल। फिर महाराज जी कहिंदे ये प्रेम ये वाहिगुरु जी दा नाम दी संभाल तेरे नाल निभेगी। जिहड़ी गल गुरु अमरदास महाराज ने कहा ये कुटुंब तूं जे देखदा चलै नाहीं तेरे नाले, जो कुछ भी संसार दा वेख रहे हैं तेरे नाल चलण वाला नहीं, एक वाहिगुरु जी दा नाम रब दी दरगाह तक के धन तेरे नाल निवेगा। इनू भगतां ने अपनी बाणी विच कहा किन ही बन जाया कंसी तंबा, किन ही लौंग सुपारी, संतो बन जाया नाम गोबिंद का, ऐसी खेप हमारी क्योंकि हर के नाम के व्यापारी, हीरा हाथ चढ़िया निर्मोलक छूट गई संसारी। जिस दिन वह हीरा अनमोल कीमत समझ पई उदन संसार छड़ना नहीं पिया, अपने आप छुट गया। देखो निके जे बच्चे दे हथ भावें दो आने की कोई चीज़ होवे, वो जिद करे तो छड़न नूं तैयार नहीं हुंदा। उहदे हथ चों छुड़ाउण लई कोई तरीका है, उहनूं खिड़िया होया फुल कोई ऐसी चीज़ दे दिओ, उधर मन लवाए मन होएगा, दूजी चीज़ अपने आप छुट जाएगी। साहब ने इहो गल कही इस संसार नाल लिवरेज तेरा मन पदार्थां दी पकड़ छड़न वास्ते तैयार नहीं होएगा, इहनूं परमात्मा वाहिगुरु जी दे नाम नाल जोड़। ऐ मित्र मन जिदन वाहिगुरु दे नाम दी संभाल करन लग जाएगा उदन संसार छड़ना नहीं पएगा, इहदे विच रहिंदिआं अपने आप तेरी पकड़ छुट जाएगी। देखो मैल कपड़े विच बसी है, हुण उहनूं किते वी रख दिओ अपने आप वह मैल कपड़े नूं छड़ेगी नहीं, क्योंकि कपड़ा ते मैल एक हो गए ने। उहदा इक्को ही तरीका है कुछ घंटे उहनूं पानी विच भिगो के रख, मैल उगल के उपर आ जाएगी और जिमें ही फिर उपर ताज़ा पानी ते साबण पएगा वह मैल कपड़े नालों अलग हो जाएगी। साहब कहणगे अपने मन नूं जुड़िया होयां दी संगत विच जोड़, रोज़ संगत विच बहण नाल विकारां दी मैल उगल जाएगी। जिद्दण गुरु की कृपा ते शब्द का सीधा असर होया उदन तेरा मन निर्मल हो जाएगा। अज महाराज जी ने बचन कहे ऐ मित्र मन ये नाम तेरे नाल तोड़ तक निभण वाला है। संग सहाय हर नाम ते आए, बिरथा कोई न जाए। आखो सतनाम श्री वाहिगुरु। बहुत सारे कर्म संसार विच ऐसे ने जिहड़े बंदे दे करन तो बाद कई सालों बाद पछताउणा पैंदा, कोई व्यर्थ ही चला गया, कोई लाभ नहीं होया कर्म करन, इन्ने साल मेहनत की फायदा नहीं होया, व्यापार तो किया इन्ने साल वो जमीन जायदाद रख के कोई वाधा नहीं होया, कई बार व्यापार विच घाटा पैंदा, कई बार व्यापार विचों लाभ नहीं हुंदा, बराबर बराबर छुटदा, कई कर्म करन तो बाद कई सालों बाद पछतावा हुंदा। महाराज ने कहा एक गल पक्की है सुनन वालिया, वो सिखा वाहिगुरु जी दे नाम दी संभाल कर और चेते रखी ये कालना तेरी व्यर्थ नहीं जाएगी। एक कीता होया एक कदम का भी कर्म ते तो व्यर्थ नहीं जाएगा, जेड़ा तू बीज रहे रब की दरगाह विच तेनू अवस दुगना होकर मिलेगा। बाबा कबीर साहब ने बाणी अंदर एक गल कही नाम जपना एक ऐसा व्यापार है जिहदे विच कदे घाटा नहीं पएगा, ये दिन दिन दूना हेत हर रोज़ दिन दुगना वधदा जाएगा, तू करके वेख इस व्यापार विच किसे नूं घाटा नहीं पएगा। इनू महाराज ने बाणी अंदर लाहा कहा, लाहे दा अर्थ हुंदा लाभ। साहब कहिंदे प्राणी तू आया लाहा लैण, लगा कि तुक फकड़े सब मुकदी चली रैण। होर कर्मां विच को फकड़ियां विच लग के जीवन रूपी रात मुक गई, पर जिस चीज़ विच्चों लाहा ही लाहा मिलना सी वो कर्म इस मनुख ने नहीं किया। अज गुरु अर्जन देव महाराज कहिंदे ये जो भी तू हरी वाहिगुरु जी का नाम ते आएगा
ਬਿਰਥਾ ਕੋਏ ਨਾ ਜਾਏ, ਇਹ ਕਰਮ ਵਿਅਰਥ ਨਹੀਂ ਜਾਏਗਾ, ਜਿੰਨਾ ਜਪ ਕੇ ਬੀਜ ਲਏਗਾ ਲਾਹਾ ਹੀ ਲਾਹਾ ਮਿਲੇਗਾ। ਮਨ ਚਿੰਦੇ ਸੇਈ ਫਲ ਪਾਵੈ ਚਰਨ ਕਮਲ ਚਿਤ ਲਾਏ। ਜਿਵੇਂ ਹੀ ਸ਼ਬਦ ਰੂਪੀ ਅਕਾਲ ਪੁਰਖ ਵਾਹਿਗੁਰੂ ਜੀ ਦੇ ਚਰਨ ਕਮਲ ਨਾਲ ਚਿੱਤ ਲੱਗੇਗਾ ਔਰ ਬਦਲੇ ਵਿੱਚ ਮਨ ਚਿੰਦੇ ਫਲ ਮਿਲਣਗੇ। ਦੇਖੋ ਇੱਥੇ ਮਨ ਚਿੰਦੇ ਦਾ ਅਰਥ ਭਾਵੇਂ ਜੋ ਮਨ ਦੀ ਇੱਛਾ ਹੈ ਉਹੀ ਅਰਥ ਵਿਦਵਾਨਾਂ ਨੇ ਕੀਤੇ, ਪਰ ਖਿਆਲ ਵਿੱਚ ਰੱਖਿਓ ਸੰਸਾਰ ਦੇ ਲੋਕ ਇਛਾਵਾਂ ਕਰਕੇ ਧਰਮ ਕਮਾਉਂਦੇ ਨੇ। ਮਨ ਵਿੱਚ ਇੱਛਾ ਹੈ ਇਸ ਲਈ ਧਾਰਮਿਕ ਰੂਪ ਵਿੱਚ ਉਹ ਮੰਦਰ ਮਸਜਿਦ ਗੁਰਦੁਆਰੇ ਜਾਣਗੇ, ਸੈਂਕੜੇ ਲੋਕਾਂ ਦੀਆਂ ਲੱਗੀਆਂ ਹੋਈਆਂ ਕਿਊਜ਼ ਲਾਈਨਾਂ ਜੋ ਹਨ ਉਹਨਾਂ ਵਿੱਚੋਂ ਕੋਈ ਇੱਕ ਅੱਧ ਹੋਏਗਾ ਜਿਹਦੀ ਇੱਛਾ ਸਿਰਫ ਪਰਮਾਤਮਾ ਨੂੰ ਮਿਲਣਾ ਹੁੰਦੀ ਹੈ, ਨਹੀਂ ਤਾਂ ਸੈਂਕੜੇ ਹਜ਼ਾਰੇ ਹਜ਼ਾਰਾਂ ਲੱਖਾਂ ਲੋਕਾਂ ਦੀਆਂ ਲਾਈਨਾਂ ਵਿੱਚੋਂ ਲੋਕ ਸਿਰਫ ਪਦਾਰਥਾਂ ਦੀ ਇੱਛਾ ਰੱਖ ਕੇ ਆਉਂਦੇ ਨੇ। ਜਿੰਨੀ ਦੇਰ ਪਦਾਰਥ ਦੀ ਇੱਛਾ ਰਹੇਗੀ ਉਨੀ ਦੇਰ ਬੰਦੇ ਦੇ ਦਰ ਬਦਲਦੇ ਰਹਿਣਗੇ, ਉਨੀ ਦੇਰ ਮਾਨਸਿਕ ਹਾਲਤ ਉੱਪਰ ਥੱਲੇ ਹੁੰਦੀ ਰਹੇਗੀ, ਉਨੀ ਦੇਰ ਜ਼ਿੰਦਗੀ ਵਿੱਚ ਰੋਸ ਅਤੇ ਦੋਸ਼ ਨਿਕਲਦੇ ਰਹਿਣਗੇ। ਗੁਰੂ ਨੇ ਮੰਗਣ ਤੋਂ ਸਿੱਖ ਨੂੰ ਮੁਨੱਕਰ ਨਹੀਂ ਕੀਤਾ, ਤੂੰ ਮੰਗ ਸਕਦਾ ਪਰ ਪਦਾਰਥ ਮੰਗਣ ਵਾਲਿਆ ਕਿਸੇ ਦਿਨ ਗੁਰੂ ਦਾ ਪ੍ਰੇਮ ਮੰਗਿਆ ਕਰ, ਕਿਉਂਕਿ ਪ੍ਰੇਮ ਅਤੇ ਪਰਮਾਤਮਾ ਦਾ ਨਾਮ ਇੱਕ ਇੰਨੀ ਵੱਡੀ ਚੀਜ਼ ਹੈ। ਮਨ ਚਿੰਦੇ ਦਾ ਭਾਵ ਤੇਰੇ ਮਨ ਦੀ ਕੋਈ ਇੱਛਾ ਹੀ ਨਹੀਂ ਰਹੇਗੀ, ਤੂੰ ਮਨ ਕਰਕੇ ਅੰਦਰੋਂ ਇੰਨਾ ਸ਼ਬਦ ਨਾਲ ਰੱਜ ਜਾਏਗਾ, ਨਾਮ ਤੈਨੂੰ ਸੰਤੋਖ ਦੇ ਦੇਗਾ ਸੰਤੋਖ। ਜੇ ਪਦਾਰਥ ਮੰਗਣ ਦੀ ਗੱਲ ਹੈ, ਸੈਂਕੜੇ ਹਜ਼ਾਰਾਂ ਮੰਗਣ ਤੋਂ ਬਾਅਦ ਇੱਛਾ ਹੋਰ ਅੱਗੇ ਤੁਰ ਜਾਂਦੀ, ਇਹ ਕੁਦਰਤ ਦੀ ਗੱਲ ਹੈ ਕਿ ਮਨ ਇਛਾਵਾਂ ਕਰਕੇ ਰੱਜਦਾ ਨਹੀਂ, ਕਿਉਂਕਿ ਸਰੀਰ ਦੀ ਉਮਰ ਛੋਟੀ ਹੈ, ਰਸ ਅਤੇ ਸੁੱਖ ਬਹੁਤ ਜ਼ਿਆਦਾ ਨੇ, ਅੱਧ ਵਿਚਕਾਰ ਬੰਦਾ ਫਿਰ ਮਰ ਜਾਂਦਾ। ਜਿਹੜੇ ਸੁੱਖਾਂ ਦੀ ਇੱਛਾ ਰੱਖ ਕੇ ਇਹ ਅਰਦਾਸ ਕਰਦਾ ਉਹ ਮਿਲ ਜਾਂਦੇ ਨੇ, 10 ਸਾਲਾਂ ਬਾਅਦ ਫਿਰ ਭੁੱਖ ਲੱਗ ਜਾਂਦੀ। ਇਸ ਤਰ੍ਹਾਂ ਭਾਈ ਗੁਰਦਾਸ ਸਾਹਿਬ ਕਹਿੰਦੇ ਜੁਗ ਜੁਗ ਮੇਰ ਸਰੀਰ ਕਾ ਵਾਸ਼ਨਾ ਬੱਧਾ ਆਵੇ ਜਾਵੇ, ਵਾਸ਼ਨਾ ਰਹਿ ਜਾਂਦੀ ਹੈ ਫਿਰ ਜਨਮ ਲੈਣਾ ਪੈਂਦਾ। ਅੱਜ ਮਨ ਚਿੰਦੇ ਦਾ ਭਾਵ ਤੇਰੇ ਕੋਈ ਮਨ ਵਿੱਚ ਇੱਛਾ ਰਹੇਗੀ ਹੀ ਨਹੀਂ, ਤੂੰ ਮਨ ਕਰਕੇ ਰੱਜ ਜਾਏਗਾ ਔਰ ਜਨਮ ਮਰਨ ਤੋਂ ਮੁਕਤ ਹੋ ਜਾਏਗਾ, ਪਰ ਉਹਦੇ ਵਾਸਤੇ ਤੈਨੂੰ ਨਾਮ ਜਪਣਾ ਪੈਣਾ। ਵਾਹਿਗੁਰੂ ਜੀ ਦੇ ਨਾਮ ਦੀ ਸੰਭਾਲ ਕਰ, ਤੇਰੀਆਂ ਇਛਾਵਾਂ ਮਿਟ ਜਾਣਗੀਆਂ। ਜੋ ਤੂੰ ਸਕੂਨ ਸੁੱਖ ਆਨੰਦ ਪਦਾਰਥ ਮੰਗਣ ਦੇ ਪਿੱਛੇ ਚਾਹੁੰਦਾ ਉਹ ਬਿਨਾਂ ਪਦਾਰਥਾਂ ਤੋਂ ਵੀ ਪਰਮਾਤਮਾ ਤੇਰੀ ਝੋਲੀ ਪਾ ਦੇਗਾ। ਇਹਨੂੰ ਮਹਾਰਾਜ ਕਹਿੰਦੇ ਨੇ ਮਨ ਚਿੰਦੇ ਫਲ ਪਾਏ। ਅਕਾਲ ਪੁਰਖ ਵਾਹਿਗੁਰੂ ਜੀ ਦਾ ਮਨ ਚਿੰਦੇ ਫਲ ਨਾਮ ਦੇ ਰਾਹੀਂ ਤੈਨੂੰ ਪ੍ਰਾਪਤ ਹੋਣਗੇ, ਭਾਵ ਪਦਾਰਥ ਨਾ ਵੀ ਮਿਲਣ ਤਾਂ ਵੀ ਤੇਰਾ ਮਨ ਤ੍ਰਿਪਤ ਹੋ ਜਾਏਗਾ। ਜਲ ਥਲ ਪੂਰ ਰਹਿਆ ਬਨਵਾਰੀ ਘਟ ਘਟ ਨਦਰ ਨਿਹਾਲੇ। ਕਿਉਂਕਿ ਉਹਨੂੰ ਅੰਦਰ ਦਾ ਸਕੂਨ ਸੁੱਖ ਆਨੰਦ ਖੇੜਾ ਦੇਣ ਵਾਸਤੇ ਕਿਤਿਓਂ ਚੱਲ ਕੇ ਨਹੀਂ ਆਉਣਾ ਪੈਣਾ, ਉਹ ਤੇਰੇ ਘੱਟ ਘੱਟ ਭਾਵ ਹਰ ਹਿਰਦੇ ਵਿੱਚ ਰਹਿੰਦਾ, ਉਹ ਜਲ ਵਿੱਚ ਵੀ ਥਲ ਵਿੱਚ ਵੀ ਮਈਅਲ ਮੀਨੰਗ ਆਕਾਸ਼ ਵਿੱਚ ਵੀ ਹਰ ਥਾਂ 'ਤੇ ਉਹ ਪੂਰ ਰਿਹਾ ਦਾ ਅਰਥ ਕੰਟੀਨਿਊਸ ਲਗਾਤਾਰ ਇੱਕ ਰਸ ਅੱਠੇ ਪਹਿਰ 24 ਘੰਟੇ 24 ਆਵਰ ਰਹਿੰਦਾ, ਕਿਸੇ ਵੀ ਜਗ੍ਹਾ ਤੋਂ ਕੁਝ ਪਲਾਂ ਵਾਸਤੇ ਵੀ ਪਰਮਾਤਮਾ ਮਿਸ ਨਹੀਂ ਹੁੰਦਾ। ਜਿੱਥੇ ਵੀ ਕੋਈ ਉਹਨੂੰ ਅਰਾਧੇ ਉਹ ਉਸੇ ਵਕਤ ਉਹਨੂੰ ਆਨੰਦ ਨਾਲ ਭਰ ਦਿੰਦਾ, ਉਹਨੂੰ ਆਨੰਦ ਦੇਣ ਲਈ ਦੂਰੋਂ ਨਹੀਂ ਆਉਣਾ ਪੈਂਦਾ, ਹਰ ਘਰ ਦੇ ਹਿਰਦੇ ਘੱਟ ਵਿੱਚ ਉਹ ਰਹਿੰਦਾ। ਤੂੰ ਉਹਨੂੰ ਸੰਭਾਲ ਕਰ, ਅੰਦਰੋਂ ਹੀ ਤੈਨੂੰ ਚੇਤੇ ਕਰਨ ਨਾਲ ਉਹ ਅੰਦਰ ਦੀ ਤ੍ਰਿਪਤੀ ਨਾਲ ਸਕੂਨ ਨਾਲ ਆਨੰਦ ਨਾਲ ਭਰ ਦੇਵੇਗਾ। ਨਾਨਕ ਸਿੱਖ ਦੇ ਮਨ ਪ੍ਰੀਤਮ ਸਾਧ ਸੰਗ ਭ੍ਰਮ ਜਾਲੇ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਅਖੀਰ ਤੇ ਮਹਾਰਾਜ ਕਹਿੰਦੇ ਨਾਨਕ ਸਿੱਖ ਦੇ ਮਨ ਪ੍ਰੀਤਮ। ਸਿੱਖ ਦਾ ਅਰਥ ਹੈ ਸਿੱਖਿਆ। ਕਹਿੰਦੇ ਨੇ ਗੁਰੂ ਦੀ ਸਿੱਖਿਆ ਇਸ ਮਨ ਨੂੰ ਦੇ, ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਘਰ ਦੀ ਗਿਆਨ ਸਿੱਖਿਆ ਇਸ ਮਨ ਨੂੰ ਮਿਲੇ। ਹੇ ਮਨ ਪ੍ਰੀਤਮ, ਇਹ ਪਿਆਰੇ ਮਨਾ, ਇਹਨੂੰ ਗੁਰੂ ਦੀ ਸਿੱਖਿਆ ਦੇ ਅਤੇ ਕੀ ਮਿਲੇ? ਸਾਧ ਸੰਗ ਭ੍ਰਮ ਜਲੇ। ਉਹ ਸਿੱਖਿਆ ਮਿਲਣੀ ਸਾਧ ਸੰਗ ਵਿੱਚ, ਉੱਥੇ ਜਾ ਕੇ ਤੇਰੇ ਭਰਮ ਜਲ ਜਾਣਗੇ, ਤੇਰੇ ਭਰਮ ਸੜ ਜਾਣਗੇ, ਭਰਮ ਦੇ ਜਾਲ ਉੱਤਰ ਜਾਣਗੇ, ਤੈਨੂੰ ਸੰਸਾਰ ਦੀ ਅਸਲੀਅਤ ਸਮਝ ਆ ਜਾਏਗੀ, ਫਿਰ ਨਿੱਤ ਪਦਾਰਥਾਂ ਦੀ ਇੱਛਾ ਮਿਟ ਜਾਏਗੀ, ਪਰਮਾਤਮਾ ਵਾਹਿਗੁਰੂ ਜੀ ਦਾ ਪ੍ਰੇਮ ਪੈਦਾ ਹੋਏਗਾ। ਜਿਵੇਂ ਹੀ ਸਾਧ ਸੰਗਤ ਵਿੱਚ ਆਉਂਦਾ ਤਿਵੇਂ ਮਨ ਬਿਰਤੀ ਦੇ ਭਰਮ ਜਿਹੜੇ ਨੇ ਉਹ ਖਤਮ ਹੋ ਜਾਂਦੇ ਨੇ। ਭਰਮ ਦਾ ਭਾਵ ਇਹ ਹੁੰਦਾ
माफ करियो, धर्म की दुनिया में लखां लोग भरम विच ही कर्म कर रहे। भरम यह है कि बस तीर्थां ते इशनान हो गया, हुण आपां धर्म कमा लिया, इन्ने पैसे दान दे दिते, कड़ा प्रसाद करा दिता, फलाना कर्म कर लिया, मत्था टेक आंदा, यह भरम है। इस नाल कुछ नहीं सवरेगा। हाँ, ये कर्म करना पैना है, पर गुरु कोलों वो सिक्ख्या लैनी पैगी जिथे जाके ये कर्म साढ़े सफल होने, जिथे जाके अंदर दी नीयत शुद्ध हो जाए, वह फिर भरम गुरु उतार दे कि आ तेरा कर्म इन्ने सालों तक भरम सी। देखो ध्यान नाल सुनियो, एक बंदा अपने हाथ विच दाने कुछ लए मुल ते अपने घर परिवार बच्चों नू लैके चला, रस्ते विच पैदल जा रहा सी, नदी आई, उन्हें दो चुले पानी दे छके हथ मुँह धोता, जिमें ही नज़र मारी तो नदी के कंढे वो पानी के हत्थां दी विड़क सुन के निकिया निकिया मच्छियां किनारे ते आ गई। उहदे मन विच दया आई, घर बच्चों वास्ते दाने ले जा रहा, इस नदी चों पानी पीता है, एक मुठ दाने इन्हां नूं पा दां। उन्हें दाने कढ के एक मुठ उस लिफाफे विचों मच्छियां नूं पा दित्ते, वो दाने जिमें ही पानी विच डिगे, अनेक मच्छियां होर कठियां होईयां, बड़े आनंद विच खाण लगियां। एक मुठ दाणियां दी पानी विच पा के उन्हूं एक वक्खरा जिहा सकून मिलिया। यह बंदा नदी दे कंढ्यों अगे तुर पिया, दूसरे किनारे जाके वेख्या एक बंदा मुठ्ठां भर भर के दाने पा रहा, ते मन विच आया बंदा बड़ा दयावान लगता है, इन्ना वड्डा पुन करम, मैं तो एक मुठ दाणियां दी पाई है, ये तो कई कई मुठ्ठां दाणियां दीआं सुट रहा है, होर किन्ना कुछ नदी विच पा रहा है। भावें वह बंदा वेखण नूं दानी लगा, पर उहदा दान परवान नहीं सी, क्योंकि उस पहले वाले बंदे ते दूजे दाने पाण वाले दी नीयत विच जमीन आसमान दा फर्क सी। वह दोवें जने, एक बंदा साफ नीयत नाल कर रहा, दूजे ने दाने पाए ते नाल उहने जाल भी सुट्टिया, मच्छियां नूं उस नदी दे विच्चों पकड़ के लै गया, पलां विच्चों मच्छियां तड़फ के मर गईयां। इदां कई धर्म दे कर्म जिन्हां विच नीयत शुद्ध नहीं, वो संसार विच निरंकार दे घर परवान नहीं हुंदे। जिस कर्म विच नीयत शुद्ध है, वह कर्म रब दे घर परवान हो जांदा है। अज महाराज कहिंदे ने, सिख्या दे अपने इस मन नूं, गुरु की संगत विच आके तेरे भरम सड़ जाण, फिर ये गुरु की सिख्या तेरा जीवन जन्म सफल कर देगी। इन्नियां बेनतियां प्रवान करनियां जी। वाहिगुरु जी का खालसा, वाहिगुरु जी की फतेह। Oh।